कानून तो लागू किए ने भारतीय जनता पार्टी ने अते पूरे भारत देश दे विच सब तो पहला लागू किए ने आम आदमी पार्टी ने। आम आदमी पार्टी का स्टैंड की है मैनू ये दसो कि बिक्रम मजीठिया चिट्टे का तस्कर है 2017 की रैली के तहे चैनल के जरिए मैं दसना चाहना। अगर जो परचे की गल आई तो अरविंद केजरीवाल माफ़ी मांग जाता बिक्रम मजीठिया तो फिर वह स्टैंड की है आम आदमी पार्टी का स्टैंड दस दो मैं। पूरे पंजाब दे विच चार MP सीगे अज कित्थे गए एम पी अज इन्हां दे कोल सिर्फ एक MP रह गया। इन्हां दे 20 विधायक सीगे उन्हां दे विचों 10 विधायक भज चुके ने। यह 10 विधायक भी इकट्ठे नहीं रह सकते इन्हां दी विचारधारा वक्री वक्री है। आम आदमी पार्टी की एक विचारधारा सीगी कहिंदे असीं यूथ नूं टिकटां दवांगे असीं यूथ नूं कहिंदे आ भी दरियां विछाओ पोस्टर लाओ कम करो पर कम करवा के जदों बंदा 35-40 लाख रुपया खर्च दिंदा फिर यह पैसे लैके टिकटां वेच दिंदे ने। जिहड़े लोग अज सत्ता 'च नहीं आए वो बिना सत्ता चाहे तो लुट रहे हैं कलू सत्ता जाके तो करेंगे तुम इसका अंदाजा लगा सकते। पंजाब विधानसभा चोणां नेवें नेवें नेड़े आ रही ने त्यों त्यों चोण सरगर्मियां वधदियां जा रही ने जिहदे चलदियां संयुक्त समाज मोर्चा अते संयुक्त संघर्ष पार्टी दे विधानसभा हलका नाभा तो उम्मीदवार नरेंद्र बिट्टू ने आम आदमी पार्टी नूं लंबे हत्थी लिया अते कांग्रेस सरकार ते भी तिखे निशाने साधे। आओ सुणदे हां नरेंद्र बिट्टू दा होर की कहना है। जिस तरां पूरे पंजाब दे किसानां ने दिल्ली दे विच जिहड़े तिन्नों काले कानून भारतीय जनता पार्टी ने पास कीते सी उहनां दे खिलाफ इकजुट होके जिहड़ी लड़ाई आ उह लड़ी है आफ्टरऑल देश के प्रधानमंत्री नूं अपना फैसला वापस लेना पिया उसनू देखते हुए असीं यह कह सकते हैं कि पिंडां दे विच जिहड़ा रुझान है वह बहुत ही जबरदस्त है। कल संयुक्त संघर्ष पार्टी और संयुक्त समाज मोर्चे वालों सांझा उम्मीदवार ऐलानिया गया सरदार गुरनाम सिंह चलूनी जी सरदार रशपाल सिंह जी जौड़ा माजरा साहब और सरदार बलबीर सिंह राजेवाल साहब जी तो आशीर्वाद लैके विधानसभा हलका नाभा दे विच असी कल भी गुरु घर भादसों विखे नतमस्तक होए सी ते अज बहुत ही जिहड़ा प्राचीन मंदिर है उत्थे भी असी पहुँचे हाँ नतमस्तक होने वास्ते अते असी आशीर्वाद लिया महामाई का कि सानू जित प्राप्त होवे अते असी लोकां दी सेवा कर सकीए तां जो लोकां नू पिछले 75 साल दे विच जिहड़ी उहनां दी लुट हो रही है उस तों आज़ादी मिल सके। जिस तरह का करप्ट सिस्टम नाभे दे विच है जिस तरह नाभे दे विच शरेआम चिट्टा विकदा इस तरह तुहानू पंजाब दे विच किते भी देखने नहीं मिलेगा। अते इस दे नाल ही अज मैं तुहानू ये भी खुलासा करना चाहुंदा कि STF की टीम के नाल साडा जिहड़ा राबता पिछले 1 महीने का बनया होया है STF के जिहड़े IG ने सरदार गुरप्रीत सिंह जी उन्हां दे नाल संपर्क होया सी उन्हां नू दस्सिया कि नाभे हल्के दे विच चिट्टा विक रहा है। उन्होंने अपने सब इंस्पैक्टर सरदार गुरिंदर सिंह जी जिहड़ी ड्यूटी आ लगाई है सरदार गुरिंदर सिंह नूं अपनी गड्डी दे विच बिठा के जदों दाणा मंडी भादसों दे विच मैं लैके गया तां जे दसदे होए मैनूं दुख हो रहा उन्हां दे मूँह दे विचों इह शब्द निकले कहिंदे अज तक जिंदगी दे विच मैं कदे इस तरह शरेआम चिट्टा विकदा नहीं देखिया जिस तरह इत्थे भादसों शहर दे विच नाभे हल्के दे विच विक रहा है। कहिंदे इस दा की कारण है इस दा कारण है जिहड़ा नलायक सरकारां ने इस दा कारण जिहड़ा धर्मसोत मंत्री उह करप्ट है अते इस दा कारण है आम आदमी पार्टी दा उह लीडर जिहड़ा ओपोजिशन लीडर दा रोल प्ले नहीं कर सकिया। आम आदमी पार्टी ओपोजिशन दे विच आई पर आम आदमी पार्टी का जिहड़ा लीडर सीगा देव मान वह बिकाऊ बंदा है कांग्रेस पार्टी दे नाल मिलके चलदा है 10 नंबर वार्ड दे विच सेंटी प्रधान दे खिलाफ उन्होंने जिहड़ा अपना उम्मीदवार ऐलानिया वह बिल्कुल एक प्लैनिंग के तहत अपने कागज़ वापस लैके गया अते अज भी तुसीं देख सकते हो साडे नाल अज इस मंदिर दे विच नतमस्तक होने के लिए आम आदमी पार्टी के वर्कर वड्डी गिणती विच पहुंचे हुए ने। वड्डी गिणती विच उह अहुदेदार जिहड़े 2013 तों पार्टी के लिए ईमानदारी दे नाल काम करदे सी उह पहुंचे हुए ने। उहदा कारण की है उहदा कारण इह है कि देवमान एक हंकारी बंदा है अते देवमान दे विच एक लीडरशिप क्वालिटी नहीं है अते उह एक बकाऊ बंदा है जिस दे कारण नाभे दे जिहड़े लोक ने अज पूरा तरह तरह अपने आप नूं लुट्टिया होया महसूस कर रहे हैं क्योंकि कांग्रेस पार्टी के जिहड़े मंत्री ने ਉਹ ਵੀ ਉਹਨਾਂ ਦੀ ਲੁੱਟ ਕਰ ਰਹੇ ਨੇ ਤੇ ਦੇਵਮਾਨ ਹੈ ਜਿਹੜਾ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦਾ ਸਾਥ ਦੇ ਰਿਹਾ ਹੈ। ਬੇਟੋ ਵੀ ਪਹਿਲਾਂ ਦੇਖ ਪਰ ਉਸ ਟਾਈਮ ਕਿਉਂ ਨਹੀਂ ਚਰਚਾ ਮੀਡੀਆ ਦੇ ਵਿੱਚ ਅਸੀਂ ਪਹਿਲਾਂ ਵੀ ਇਹ ਗੱਲ ਬੋਲੀ ਸੀਗੀ ਅੱਜ ਵੀ ਬੋਲ ਰਹੇ ਹਾਂ ਕਿ ਅਸੀਂ ਜਿਹੜੇ ਪਾਰਟੀ ਦੇ ਓਪੋਜੀਸ਼ਨ ਲੀਡਰ ਨੇ ਹਰਪਾਲ ਚੀਮਾ ਜੀ ਉਹਨਾਂ ਨੂੰ ਕਿਹਾ ਸੀਗਾ ਕਿ ਚੀਮਾ ਸਾਹਿਬ ਇਹ ਬੰਦਾ ਕਾਗਜ਼ ਵਾਪਸ ਲਊਗਾ ਜਿਹੜਾ ਸੈਂਟੀ ਪ੍ਰਧਾਨ ਦੇ ਖਿਲਾਫ ਖੜਾ ਹੋ ਰਿਹਾ ਜੱਸੀ ਸੋਹਣਾ ਵਾਲਾ ਅੱਜ ਵੀ ਨਾਭੇ ਹਲਕੇ ਦੇ ਵਿੱਚ ਰਹਿੰਦਾ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਉਹਨਾਂ ਨੇ ਵੀ ਫੋਨ ਕਰਕੇ ਕਿਹਾ ਕਿ ਇਹ ਕਾਗਜ਼ ਵਾਪਸ ਲਊਗਾ ਅਤੇ ਉਹਨੇ ਕਾਗਜ਼ ਵਾਪਸ ਲਏ ਤਾਂ ਉਹਦੀ ਤਫਤੀਸ਼ ਕਿਉਂ ਨਹੀਂ ਕੀਤੀ ਉਹਦੀ ਇਨਕੁਆਇਰੀ ਕਿਉਂ ਨਹੀਂ ਕੀਤੀ ਗਈ ਜਦੋਂ ਕਿ ਸਭ ਨੂੰ ਪਤਾ ਕਿ ਸੈਂਟੀ ਪ੍ਰਧਾਨ ਨੇ ਇਲੈਕਸ਼ਨ ਜਿੱਤਣੀ ਸੀਗੀ ਆਪ ਵੀ ਜਿੱਤਣਾ ਸੀ ਆਪਣੀ ਵਾਈਫ ਨੂੰ ਵੀ ਜਿਤਾਉਣਾ ਸੀਗਾ ਇਸੇ ਕਰਕੇ ਉਹਨੇ 5 ਲੱਖ ਰੁਪਏ ਦੇ ਵਿੱਚ ਉਹ ਸੀਟ ਦਾ ਸੌਦਾ ਕੀਤਾ ਸੀ ਅੱਜ ਨਾਭੇ ਹਲਕੇ ਦਾ ਬੱਚਾ ਜਾਣਦਾ ਕਿ ਦੇਵਮਾਨ ਵਿਕੇ ਹੈ। ਚੁਣੌਤੀਆਂ ਨਾਲ ਤੁਹਾਡੇ ਜਿਹੜੇ ਆਪਣੇ ਆ ਜਿਹੜੇ ਉਹਨਾਂ ਨੂੰ ਪਛਾੜਨ ਲੋਕ ਜਾਗ ਚੁੱਕੇ ਨੇ ਜੀ ਪਿੰਡਾਂ ਦੇ ਵਿੱਚ ਬਹੁਤ ਹੀ ਜ਼ਬਰਦਸਤ ਜਿਹੜਾ ਹੈਗਾ ਮਾਹੌਲ ਹੈ
ਇੱਥੋਂ ਤੱਕ ਕਿ ਮੇਰਾ ਨੰਬਰ ਜਦੋਂ ਵਾਰ ਵਾਰ ਬਿਜੀ ਆਈ ਜਾਂਦਾ ਤਾਂ ਅਸੀਂ ਅੱਜ ਹੈਲਪਲਾਈਨ ਨੰਬਰ 3 ਇਸ਼ੂ ਕੀਤੇ ਨੇ। 37 ਪਿੰਡਾਂ ਦੇ ਵਿੱਚੋਂ ਅੱਜ ਪ੍ਰੋਗਰਾਮ ਦੇ ਲਈ ਸਾਨੂੰ ਕਾਲ ਆਈ ਕਿ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੋ ਐਡਵਾਂਸ ਦੇ ਵਿੱਚ। ਅਗਰ ਅਸੀਂ ਕੱਲ੍ਹ ਨੂੰ ਕਿਸੇ ਪਿੰਡ 'ਚ ਪ੍ਰੋਗਰਾਮ ਕਰਨਾ ਤਾਂ ਨੈਕਸਟ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਘੱਟੋ ਘੱਟ 5 ਦਿਨਾਂ ਦਾ ਸਾਡਾ ਸ਼ਡਿਊਲ ਬਿਜੀ ਹੋ ਗਿਆ, ਆਲਰੇਡੀ ਬਿਜੀ ਹੋ ਗਿਆ। ਕੱਲ੍ਹ ਐਲਾਨ ਹੋਇਆ ਉਮੀਦਵਾਰ ਦਾ ਅਤੇ 5 ਦਿਨਾਂ ਦਾ ਜਿਹੜਾ ਪ੍ਰੋਗਰਾਮ ਹੈ ਸਾਡਾ ਆਲਰੇਡੀ ਬਿਜੀ ਸ਼ਡਿਊਲ ਹੋ ਚੁੱਕਾ ਹੈ। ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਲੋਕ ਨੇ ਪੰਜਾਬ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਅਤੇ ਵਪਾਰੀਆਂ ਦੀ ਸਰਕਾਰ ਬਣਾਉਣਾ ਚਾਹੁੰਦੇ ਨੇ। ਮੈਂ ਤਾਂ ਕਹੂੰਗਾ ਯੂਥ ਨੂੰ ਅੱਗੇ ਆਉਣਾ ਚਾਹੀਦਾ, ਜੇ ਯੂਥ ਅੱਗੇ ਆ ਕੇ ਕੰਮ ਕਰੂਗਾ ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ ਹੈ। ਸਾਡੀ ਸਮੱਸਿਆ ਹੀ ਇਹੀ ਹੈ ਕਿ ਇਹਨਾਂ ਲੋਕਾਂ ਨੇ ਯੂਥ ਨੂੰ ਹੁਣ ਤੱਕ ਸਿਰਫ ਪੋਸਟਰ ਲਾਉਣ ਦੇ ਲਈ, ਲੜਾਈਆਂ ਕਰਨ ਦੇ ਲਈ ਵਰਤਿਆ। ਆਮ ਆਦਮੀ ਪਾਰਟੀ ਦੀ ਇੱਕ ਵਿਚਾਰਧਾਰਾ ਸੀਗੀ, ਕਹਿੰਦੇ ਅਸੀਂ ਯੂਥ ਨੂੰ ਟਿਕਟਾਂ ਦੇਵਾਂਗੇ, ਅਸੀਂ ਯੂਥ ਨੂੰ ਕਹਿੰਦੇ ਹਾਂ ਵੀ ਦਰੀਆਂ ਵਿਛਾਓ, ਪੋਸਟਰ ਲਾਓ, ਕੰਮ ਕਰੋ। ਪਰ ਕੰਮ ਕਰਵਾ ਕੇ ਜਦੋਂ ਬੰਦਾ 35-40 ਲੱਖ ਰੁਪਇਆ ਖਰਚ ਦਿੰਦਾ, ਫਿਰ ਇਹ ਪੈਸੇ ਲੈ ਕੇ ਟਿਕਟਾਂ ਵੇਚ ਦਿੰਦੇ ਨੇ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਮੋਹਾਲੀ ਦੇ ਵਿੱਚ ਕੁਲਵੰਤ ਸਿੰਘ ਨੇ ਪਾਰਟੀ ਜੁਆਇਨ ਕੀਤੀ ਪਿਛਲੇ ਹਫ਼ਤੇ ਅਤੇ ਇੱਕ ਦਿਨ ਬਾਅਦ ਉਹਦੀ ਟਿਕਟ ਅਨਾਊਂਸ ਹੋ ਰਹੀ ਹੈ, ਉਹਦੀ ਪਾਰਟੀ ਨੂੰ ਕੀ ਦੇਣ ਸੀਗੀ ਮੈਨੂੰ ਇਹ ਦੱਸੋ। ਤਾਂ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਟਿਕਟਾਂ ਵੇਚ ਰਹੀ ਹੈ, ਪੈਸੇ ਕਮਾ ਰਹੀ ਹੈ। ਜਿਹੜੇ ਲੋਕ ਅੱਜ ਸੱਤਾ 'ਚ ਨਹੀਂ ਆਏ ਉਹ ਬਿਨਾਂ ਸੱਤਾ 'ਚ ਆਏ ਤੁਹਾਨੂੰ ਲੁੱਟ ਰਹੇ ਨੇ, ਕੱਲ੍ਹ ਨੂੰ ਸੱਤਾ 'ਚ ਆ ਕੇ ਤੁਹਾਡਾ ਕੀ ਕਰਨਗੇ ਤੁਸੀਂ ਇਸਦਾ ਅੰਦਾਜ਼ਾ ਲਗਾ ਸਕਦੇ? ਇਸ ਦੇ ਬਾਰੇ ਜੀ ਮੈਨੂੰ ਕੋਈ ਜਾਣਕਾਰੀ? ਅਸਲ ਵਿੱਚ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ। ਤੁਸੀਂ ਮੈਨੂੰ ਇਹ ਦੱਸ ਦਿਓ ਕਿ ਪੂਰੇ ਅੰਦੋਲਨ ਦੇ ਵਿੱਚ ਕੀ ਅਰਵਿੰਦ ਕੇਜਰੀਵਾਲ ਦਾ ਇੱਕ ਵੀ ਬਿਆਨ ਨਰਿੰਦਰ ਮੋਦੀ ਦੇ ਖਿਲਾਫ ਆਇਆ? ਨਹੀਂ ਆਇਆ। ਅਤੇ ਹੁਣ ਵੀ ਰਾਘਵ ਚੱਡੇ ਨੇ ਬਿਆਨ ਦਿੱਤਾ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਨੇ। ਮੈਂ ਇਹ ਪੁੱਛਣਾ ਚਾਹੁੰਦਾ ਕਿ 732 ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ ਨੇ ਅਤੇ ਕਿਹੜੇ ਮੂੰਹ ਦੇ ਨਾਲ ਰਾਘਵ ਚੱਡਾ ਇਹ ਗੱਲ ਕਹਿ ਰਿਹਾ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ ਕਿਸਾਨ, ਬੀ ਟੀਮ ਹੈਗੀ ਆ ਆਮ ਆਦਮੀ ਪਾਰਟੀ ਜਿਹੜੀ ਮਿਲੀ ਭੁਗਤ ਕਰਕੇ ਚੱਲ ਰਹੀ ਹੈ? ਰਾਜਨੀਤੀ ਕਿਹਨੇ ਕੀਤੀ ਜੀ? ਕਾਨੂੰਨ ਤਾਂ ਲਾਗੂ ਕੀਤੇ ਨੇ ਭਾਰਤੀ ਜਨਤਾ ਪਾਰਟੀ ਨੇ ਅਤੇ ਪੂਰੇ ਭਾਰਤ ਦੇਸ਼ ਦੇ ਵਿੱਚ ਸਭ ਤੋਂ ਪਹਿਲਾਂ ਲਾਗੂ ਕੀਤੇ ਨੇ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਦਾ ਸਟੈਂਡ ਕੀ ਆ ਮੈਨੂੰ ਇਹ ਦੱਸੋ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਵਿਕਰਮ ਮਜੀਠੀਆ ਚਿੱਟੇ ਦਾ ਤਸਕਰਾ 2017 ਦੀ ਰੈਲੀ ਦੇ ਵਿੱਚ, ਤੁਹਾਡੇ ਚੈਨਲ ਦੇ ਜ਼ਰੀਏ ਮੈਂ ਦੱਸਣਾ ਚਾਹੁੰਦਾ, ਅਤੇ ਜਦੋਂ ਪਰਚੇ ਦੀ ਗੱਲ ਆਈ ਤਾਂ ਅਰਵਿੰਦ ਕੇਜਰੀਵਾਲ ਮਾਫ਼ੀ ਮੰਗ ਜਾਂਦਾ ਵਿਕਰਮ ਮਜੀਠੀ ਤੋਂ, ਫਿਰ ਉਹਦਾ ਸਟੈਂਡ ਕੀ ਹੈ? ਆਮ ਆਦਮੀ ਪਾਰਟੀ ਦਾ ਸਟੈਂਡ ਦੱਸ ਦਿਓ ਮੈਨੂੰ ਕੀ ਹੈ। ਬਿਲਕੁਲ ਇਹੀ ਕਾਰਨ ਨੇ, ਅਸੀਂ ਉਦੋਂ ਵੀ ਪਾਰਟੀ ਨੂੰ ਕਹਿੰਦੇ ਰਹੇ ਕਿ ਆਪਣਾ ਸਟੈਂਡ ਸਪਸ਼ਟ ਰੱਖਿਆ ਕਰੋ, ਤੁਸੀਂ ਆਪਣੇ ਬਿਆਨਾਂ ਦੇ ਉੱਤੋਂ ਕਿਉਂ ਭੜਕ ਰਹੇ ਹੋ? ਮੈਨੂੰ ਇਹ ਦੱਸੋ ਵੀ ਪੂਰੇ ਪੰਜਾਬ ਦੇ ਵਿੱਚ 4 MP ਸੀਗੇ, ਅੱਜ ਕਿੱਥੇ ਗਏ ਉਹ MP? ਅੱਜ ਇਹਨਾਂ ਦੇ ਕੋਲ ਸਿਰਫ 1 MP ਰਹਿ ਗਿਆ। ਇਹਨਾਂ ਦੇ 20 ਵਿਧਾਇਕ ਸੀਗੇ, ਉਹਨਾਂ ਦੇ ਵਿੱਚੋਂ 10 ਵਿਧਾਇਕ ਭੱਜ ਚੁੱਕੇ ਨੇ। ਇਹ 10 ਵਿਧਾਇਕ ਵੀ ਇਕੱਠੇ ਨਹੀਂ ਰਹਿ ਸਕਦੇ, ਇਹਨਾਂ ਦੀ ਵਿਚਾਰਧਾਰਾ ਵੱਖਰੀ ਵੱਖਰੀ ਹੈ। ਆਫਟਰ ਆਲ ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਇਹ ਪੰਜਾਬ ਦੇ ਲੋਕਾਂ ਨੂੰ ਪਿੱਛੇ ਧੱਕਦੇ ਨੇ, ਜਿਹੜੇ ਦਿੱਲੀ ਵਾਲੇ ਲੋਕ ਨੇ ਇਹ ਉਹਨਾਂ ਨੂੰ ਹੁਕਮ ਜਾਰੀ ਕਰਦੇ ਨੇ ਅਤੇ ਪੰਜਾਬ ਦੇ ਲੋਕਾਂ ਨੂੰ ਉਹ ਦੇਸ਼ ਮੰਨਣੇ ਪੈਂਦੇ ਨੇ। ਇਸੇ ਕਰਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੇੜਾ ਗਰਕ ਹੋਇਆ। ਬਿਲਕੁਲ ਫਰਕ ਨਹੀਂ ਪੈਣਾ, ਕਿਉਂਕਿ ਸਮਾਂ ਨਿਕਲ ਚੁੱਕਿਆ ਆਮ ਆਦਮੀ ਪਾਰਟੀ ਦਾ। ਪਿਛਲੇ 4 ਮਹੀਨਿਆਂ ਤੋਂ ਜਿਹੜੇ ਲੋਕ ਸੀ ਉਹ ਦੇਖ ਰਹੇ ਸੀ ਕਿ ਭਗਵੰਤ ਮਾਨ ਨੂੰ ਅਨਾਊਂਸ ਕਰਨਗੇ, ਉਦੋਂ ਇਹਨਾਂ ਨੇ ਕੀਤਾ ਨਹੀਂ। ਹੁਣ ਲੋਕ ਕਿਸਾਨੀ ਮੋਰਚੇ ਨਾਲ ਜੁੜੇ ਹੋਏ ਨੇ, ਕਿਸਾਨੀ ਮੋਰਚੇ ਨੂੰ ਵੋਟਾਂ ਪਾਉਣਗੇ, ਹੁਣ ਕੋਈ ਫਰਕ ਨਹੀਂ ਪੈਂਦਾ। ਨਾਭਾ ਦੀ ਆਪਦੀ ਸਥਿਤੀ ਬਹੁਤ ਮਾੜੀ ਹੈ ਜੀ। ਨਾਭਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੈ ਹੀ ਕੁਝ ਨਹੀਂ, ਵਰਕਰ ਹੈ ਨਹੀਂ, ਦੇਵ ਮਾਨ ਨੇ ਆਪਣਾ ਪਰਿਵਾਰ ਬੁਲਾ ਰੱਖਿਆ ਗੱਡੀ 'ਚ ਬਿਠਾਉਣ ਨੂੰ, ਗੱਡੀ ਚਲਾਉਣ ਵਾਸਤੇ ਉਹਨੂੰ ਬੰਦਾ ਨਹੀਂ ਲੱਭ ਰਿਹਾ। ਹੁਣ ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ, ਇਹ ਲੋਕ ਆਪ ਮਹਾਰੇ ਚੱਲ ਕੇ ਆਏ ਨੇ। ਜਦੋਂ ਲੋਕਾਂ ਦਾ ਚੁਣਿਆ ਹੋਇਆ ਨੁਮਿੰਦਾ, ਜਦੋਂ ਲੋਕਾਂ ਦੇ ਵਿੱਚੋਂ ਕੋਈ ਨਿਕਲ ਕੇ ਇਲੈਕਸ਼ਨ ਲੜੂਗਾ ਨਾ ਨੌਜਵਾਨ, ਤਾਂ ਲੋਕ ਪਿਆਰ ਕਰਨਗੇ। ਨਾਲੇ ਨਾਭੇ ਹਲਕੇ ਦੇ ਲੋਕਾਂ ਦੀ ਮੰਗ ਹੈ ਕਿ ਸਾਡੇ ਹਲਕੇ ਦਾ ਜੰਪਲ ਹੋਣਾ ਚਾਹੀਦਾ ਇਲੈਕਸ਼ਨ ਲੜਨ ਦੇ ਲਈ। 1,81,000 ਵੋਟਰ ਹੈ, ਕਿਉਂ ਸਾਨੂੰ ਸਨੌਰ ਤੋਂ ਕੈਂਡੀਡੇਟ ਦਿੱਤਾ ਦੇਵ ਮਾਨ, ਕਿਉਂ ਅਕਾਲੀ ਦਲ ਪਾਰਟੀ ਦਾ ਜਿਹੜਾ ਕੈਂਡੀਡੇਟ ਆ ਪਟਿਆਲੇ ਤੋਂ ਆਇਆ, ਕਿਉਂ ਸਾਧੂ ਸਿੰਘ ਧਰਮਸੋਤ ਅਮਲੋਹ ਤੋਂ ਆਇਆ, ਅਤੇ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਵੀ ਸੁਣਨ ਦੇ ਵਿੱਚ ਆਇਆ ਕਿ ਕੋਈ ਪਟਿਆਲੇ ਤੋਂ ਆ ਰਿਹਾ? ਹਰ ਇੱਕ ਪਾਰਟੀ ਵੱਲੋਂ ਆਪਣੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ, ਪਰ ਅਸਲ 'ਚ ਕਿਹੜੀ ਪਾਰਟੀ ਨੂੰ ਲੋਕ ਬਹੁਮਤ ਦਿੰਦੇ ਨੇ ਉਹਦਾ ਪਤਾ ਚੋਣਾਂ ਤੋਂ ਬਾਅਦ ਹੀ ਲੱਗੇਗਾ। ਨਾਭਾ ਤੋਂ ਗੁਰਤੇਜ ਥੂਈ ਦੀ ਰਿਪੋਰਟ, D5 ਚੈਨਲ ਪੰਜਾਬੀ। D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।